الاخباريه بس الاخباريه کا بسم اللہ بسم اللہ الاخباري میں شاید سمجھا نہیں سنگیا زنجیر پہ واسطے ہڈیاں وچ منہ بند ہو گئے بڑا سونے استقبال کیتا وے اتنا جان دام جڑی تسا ہے کیتی ہے چار ارمان اگر میں صحیح معنی پڑھ کے دے مجلس کر بلا بن گئے سی اے تارے واسطے جھولی چاہی کھڑا تارے واسطے دعا منگا لگا ہے دی شکل چ آمین ضرور رکھائے اے تارے واسطے دعا پیا منگدا انشاءاللہ تو رج کے دنیا تے حسین گروویں سارے ہائے نہیں کیتی بھائی شالا کفن جروویں قبر جروویں حسین دے سامنے حسین گروویں آہا بن گئی ہے کربلا نا واہ واہ بسم اللہ بسم اللہ لکھ واری آکھا بسم اللہ لکھ واری آکھا دیاں دے پردے ہونے شالا شالا کفن جروویں قبر جروویں حسین دے سامنے حسین گروویں پتہ نہیں میں پڑھ سکی میں تیرے دکھے بہن تو سن سکی میں تائے بدولا کو بہ مارنے پہلی نبیاں دے سلطان دی دھی دوجے ولیاں دے سلطان دی دھی تریجے غریباں دے سلطان دی دھی نبیاں دے سلطان دی دھی کو اتنا مارنے حسین نانے دی قبر دے آ جھنائے آدھائی لالا قبر تو میرا تیرے امتیا میری ماں کو اتنا مارائے او تسبیح نہیں پڑھ دنگ دے او نوے جی ہو گئے سارے تم لکے دی رہی آئی میں آکھے اما منہ کیوں لکے دی آدھے تماچے دی آواز سنی ہے واہ واہ نہیں ہاتھ نہ جوڑو نہیں آدھے حسین میں جو نو کر رہا تمہارا بسم اللہ لکھ واری آقا بسم اللہ لکھ واری آقا بسم اللہ کر دوجی بدول کو اتنا مارنے بابا جی جدا وطن تے ولی علی دی دھی ایک ضعیفہ سر تے ہاتھ رکھا ہے بی بی آدھے ہاتھ نہ لا میری چادر لتھی ہے آدھے اللہ مال کر بھلا چادر لال نال کوئی سر زخمی تا نہیں ہوندا آدھے نہ روا میری کوئی وے لتھی ہے میری نیز نہ لتھی ہے او اکبر دا قاتل سارے خیمے جاگی ہے جی میں کوئی بے وارس ہوئے آہا بن گئی ہے کربلا بن گئی ہے بسم اللہ بسم اللہ لکھ واری ہے بسم اللہ میں لکھ واری آکھا دیاں دے پردے ہونے شاہا بسم اللہ کرا میں پتہ نہیں وین پورا کی میں کرے سا تریجی بدول کو اتنا مارنے بابا جی شاہ میں جا شمیر تو سپائی پوچھتا ہے بال میں بھی تا ڈھیر ہیں تو زخمی کنالی کو ڈھیر کیوں مرے دے آدھے دا محرم علی دیوار ایدے دے دے پیو دا پیار جٹھا ہے میں ضربہ مرے دریا ایدہ پیو سجدے جو تصویر پڑھ دریا آدھے میں ضربہ مرے دریا آدھے میں پیار مقدہ جٹھا ہے آدھے جدہ ہاتھ ناپ کے مارا ہے توڑے سجدے جائی غریب دی ہائے نکل گئی ہے آدھے میں سوچ کی دائے گڑھیں بزار جو مرے سا گڑھیں دربا بہ بہ بسم اللہ بس میرا حصہ ہی ہو گیا نہیں ہاتھ نہ جوڑو نیاز ہو سکتا میں نو کر بسم اللہ بابا جی بسم اللہ آدھائی گدھائی بازار جمرے سا گدھائی بھیڑ جمرے سا گدھائی سجاد سامنے مرے سا میں آدھا جڑا بندہ آدھے میں مجلے سے جاندہ میں نو رومن نہیں آدھا بابا جی میں غیرت کچھ جھوڑا لگا طاقت بائے کے شراب دے نشے چ سپاہیاں نو دے جلدی کرو شام دیاں بازاری عورتاں نو سڑاؤ انہاں نو آکو سج کے آو بھڑکیلے لباس پا کے او علی دی دھی پیاں دیے ہوندا اے استقبال کرنا ہے میں آدم میں ویر پورا کیویں کرے سا اے سپاہی دوڑ پھین بازاری
ਸਾਰੀ ਔਰਤਾਂ ਦੇ ਦਰਵਾਜ਼ੇ ਤੇ ਆ ਖੜੇ ਨਾ ਆ ਦਿਨ ਹਾਕਮ ਆ ਕੇ ਜਲਦੀ ਕਰੋ ਭੜਕੀਲੇ ਲਿਬਾਸ ਪਾ ਕੇ ਉਹ ਅਲੀ ਦੀ ਧੀ ਪਈ ਆਉਂਦੀ ਹੈ ਉਹਦਾ ਇਸਤਕਬਾਲ ਕਰਨਾ ਹੈ ਜਿਹੜਾ ਇਹਨਾਂ ਬਾਜ਼ਾਰੀ ਔਰਤਾਂ ਜਵਾਬ ਦਿੱਤਾ ਮੇਰੇ ਨਾਲ ਜਿਹੜਾ ਇਹਨਾਂ ਬਾਜ਼ਾਰੀ ਔਰਤਾਂ ਜਵਾਬ ਦਿੱਤਾ ਹੈ ਦਿਲ ਲਾਦਾ ਬਾਬਾ ਜੀ ਟੱਕਰਾਂ ਮਾਰ ਕੇ ਬੰਦਾ ਮਰ ਵੰਜੇ ਇਹਨਾਂ ਜਵਾਬ ਵਿੱਚ ਆਖਿਆ ਹੈ ਵੰਜੋ ਆਪੇ ਸਰਦਾਰ ਕੋ ਆਖੋ ਅਸਾਂ ਉਸੇ ਬਾਜ਼ਾਰ 'ਚ ਨਹੀਂ ਆਉਂਦੀ ਅਸਾਂ ਕੋਈ ਸ਼ਰਮ ਆਉਂਦੀ ਹੈ ਉਹ ਮੈਂ ਆਦਾ ਜਿਹੜੇ ਬਾਜ਼ਾਰ 'ਚ ਬਾਜ਼ਾਰੀ ਔਰਤਾਂ ਸ਼ਰਮ ਕਰੇਂਦੀ ਹੈ ਉਸੇ ਬਾਜ਼ਾਰ 'ਚ ਚਾਦਰ ਮੰਗਦੀ ਹੈ ਆਦੀ ਰਹੀ ਚਾਦਰ ਲੈਵੋ ਮੇਰੇ ਮਾਨ ਮੁੱਕ ਗਏ ਸ਼ਾਬਾਸ਼ ਵੈਣ ਮੇਰੇ ਕੋਲ ਹੈ ਅਗਰ ਮੈਂ ਉਹ ਹੀ ਸਹੀ ਮਾਨੇ ਪੜ੍ਹ ਗਦਾ ਲੱਖ ਵਾਰੀ ਆਖ ਲੱਖ ਵਾਰੀ ਆਖ ਜਿਹੜਾ ਇਹਨੇ ਜਵਾਬ ਦਿੱਤਾ ਆ ਦਿਲ ਆ ਦੇ ਬੰਦਾ ਠੱਕਰ ਮਾਰ ਕੇ ਮਰ ਵਜੇ ਇਹਨਾਂ ਜਵਾਬ ਜਾ ਕੇ ਵੰਜੋ ਆਪਣੇ ਸਰਦਾਰ ਕੋ ਆਖੋ ਅਸਾਂ ਉਸੇ ਬਾਜ਼ਾਰ 'ਚ ਨਹੀਂ ਆਉਂਦੀਆਂ ਅਲੀ ਦੀ ਧੀ ਕੋ ਸਾਡੇ ਦਰਵਾਜ਼ੇ 'ਤੇ ਖੇਲਣਾ ਉਹ ਮੈਂ ਆਦਾ ਜਿਹੜੀ ਬਾਬੇ ਨਾਲ ਨਹੀਂ ਬੁਲੇਂਦੀ ਜਮੀ ਬਾਬਾ ਸ਼ਾਬਾਸ਼ ਸ਼ਾਬਾਸ਼ ਬਿਸਮਿਲ੍ਲਾ ਕਰਾਂ ਦੀਆਂ ਦੇ ਪਰਦੇ ਹੋਣੇ ਸ਼ਾਲਾ ਲੱਖ ਵਾਰੀ ਆਖਾਂ ਲੱਖ ਵਾਰੀ ਆਖ ਬਿਸਮਿਲ੍ਲਾ ਕਰਾਂ ਲੱਖ ਵਾਰੀ ਆਖ ਹੱਥ ਨਾਲ ਜੋੜਨ ਯਾਦ ਹੋ ਸਰ ਬਾਬਾ ਜ਼ਦਾਰ ਸ਼ਾਹ ਜੀ 8 ਸਾਲ ਹੋ ਗਏ ਮਜ਼ਲੂਮ ਦੀ ਸਨਾ ਖਾਣੀ ਹੈ ਮੈਂ ਪੂਰੇ ਮੁਲਕ 'ਚ ਪੜ੍ਹਨ ਵੇਂਦਾ ਮੇਰੇ ਉੱਤੇ ਸਵਾਲ ਕਰਨ ਦੇ ਨਾ ਕਿ ਜ਼ਾਕਿਰ ਸਾਹਿਬ ਦੁਆ ਮੰਗੀ ਕਰੋ ਸਾਡਾ ਪੁੱਤਰ ਕਹਿਦੀ ਹੈ ਕੋਈ ਯਾਦ ਹੈ ਸਾਡਾ ਫਿਰਾ ਕਹਿਦੀ ਹੈ 8 ਸਾਲ ਹੋ ਗਏ ਇਹਦੇ ਵੱਡੇ ਅਰਸੇ 'ਚ ਮੈਂ ਕੋਈ ਗਏ ਨਹੀਂ ਆਖਿਆ ਜ਼ਾਕਿਰ ਸਾਹਿਬ ਦੁਆ ਮੰਗੀ ਕਰੋ ਸਾਡੀ ਆਂਧਰੀ ਆ ਗਏ ਦੇ ਉਹੀ ਕਾਲੀ ਦੀ ਔਲਾਦ ਜਿਨ੍ਹਾਂ ਦੀਆਂ ਕਬਰਾਂ ਨਾਲ ਕਬਰਾਂ ਨਹੀਂ ਰਲੀਆਂ ਕੋਈ ਸ਼ਾਮ ਸੁੱਤੀ ਹੈ ਗਈ ਲੱਖ ਵਾਰੀ ਆਖਾਂ ਲੱਖ ਵਾਰੀ ਆਖਾਂ ਦੀਆਂ ਦੇ ਪਰਦੇ ਹੋਣੇ ਸ਼ਾਲਾ ਬਿਸਮਿਲ੍ਲਾ ਕਰਾਂ ਦੀਆਂ ਦੇ ਪਰਦੇ ਹੋਣੇ ਸ਼ਾਲਾ ਅੱਛਾ ਰੋ ਪਏ ਹਿੱਕ ਵੈਣ ਕਰਨ ਬਾਜ਼ਾਰੇ ਸ਼ਾਮੇ 'ਚ ਇਹ ਵੈਣ ਮੇਰਾ ਹੈ ਲੇਕਿਨ ਮੁਲਕ 'ਚ ਹਰ ਜ਼ਾਕਿਰ ਕੀਤਾ ਹੈ ਰਮਲਾ ਮਕਾਨ ਦੀ ਛੱਤ 'ਤੇ ਚੜੀਏ ਬਾਜ਼ਾਰੇ ਡਿੱਠਾ ਹਿੱਕ ਦੀਏ ਜਿਹੜਾ ਅੱਖਾਂ 'ਚੋਂ ਪਾਣੀ ਨਹੀਂ ਖੂਨ ਰੋਂਦੇ ਰਮਲਾ ਦੀ ਮੈਂ ਮਕਾਨ ਦੀ ਛੱਤ 'ਤੇ ਚੜੀਆ ਮੈਂ ਡਿੱਠਾ ਉਹ ਬਗੈਰ ਬਦਲ ਦੇ ਕੁਰਾਨ ਪੜ੍ਹਦਾ ਹੈ ਮੈਂ ਆਖਿਆ ਕੁਰਾਨ ਪੜ੍ਹਨ ਵਾਲਾ ਆਪਣਾ ਤਾਰੁਫ ਕਰਾਂ ਮੈਨੂੰ ਆਪਣਾ ਨਾਂ ਦੱਸੇਂਦਾ ਹੈ ਮੈਂ ਪਿਓ ਦਾ ਪੁੱਛੇ ਦੱਸੇਂਦਾ ਹੈ ਜਦੋਂ ਮੈਂ ਮਾਂ ਦਾ ਨਾਂ ਚਾਇਆ ਅੱਖਾਂ ਬੰਦ ਕਰਕੇ ਰੋਂਦਾ ਰਮਲਾ ਦੀ ਆਪਣਾ ਨਾਂ ਹੀ ਦੱਸੇਂਦਾ ਹੈ ਪਿਓ ਦਾ ਨਾਂ ਹੀ ਦੱਸੇਂਦਾ ਹੈ ਮਾਂ ਦਾ ਕਿਉਂ ਨਹੀਂ ਦੱਸੇਂਦਾ ਸਯਾਦਾ ਦੇ ਜਾਹ ਚੰਗੀ ਨਹੀਂ ਰਮਲਾ ਦੀ ਵੱਦ ਕੋਈ ਨਿਸ਼ਾਨੀ ਛੜੇ ਇਸ ਇਲਾਕੇ ਵਾਲੇ ਤੁਸੀਂ ਮੇਰੀ ਨਿਸ਼ਾਨੀ ਸੁਣੀ ਇੱਥੋਂ ਨਾ ਰੋਸੋ ਤਸਵੀ ਦੁਬਾ ਜ਼ਰੂਰ ਰੋਸੋ ਜਦੋਂ ਰਮਲਾ ਆਖੇ ਕੋਈ ਨਿਸ਼ਾਨੀ ਛੜੇ ਹੁਸੈਨ ਨੇਜ਼ੇ ਤੇ ਕਰਵਟ ਬਦਲੀਏ ਰਮਲਾ ਦੇ ਪਾਸ ਰੇ ਗਿਆ ਤੇ ਰਮਲਾ ਤੈਨੂੰ ਇਤਨਾ ਨਿਸ਼ਾਨੀ ਦੇਂਦਾ ਜਿਹਦੀ ਨਮਾਜ਼ ਤੋਂ ਬਾਅਦ ਤਸਵੀ ਪੜੀ ਜੇ ਮੈਂ ਉਸ ਮਾਂ ਦਾ ਪੁੱਤਰ ਆਦੇ ਅੰਮਾ ਮੈਂ ਸੁਝੇ ਦੀ ਖੜੀਆ ਮਾਂ ਤਸਵੀ ਵਾਲੀ ਚਲੋ ਰੋ ਪਾਇਓ ਇੱਕ ਵੈਣ ਵੀ ਅੱਗੇ ਨਾ ਹੱਥ ਨਾ ਜੋੜੋ ਨੀ ਆਜੋ ਸਰ ਇਸੇ ਬਾਜ਼ਾਰ 'ਚ ਅੱਖਾਂ ਤੂੰ ਨਬੀਨਾ ਹੈ ਸਦਾ ਵਧਾ ਦੇਂਦਾ ਹੈ ਆਦਾ ਕੋਈ ਹੈ ਜਿਹੜਾ ਅਲੀ ਅਮੀਰ ਦੇ ਨਾਂ ਤੇ ਦੇਵੇ ਜਿਵੇਂ ਜੋ ਮਹਿਮਲ ਵਾਲੀ ਸੁਣਿਆ ਮਹਿਮਲ ਤੇ ਟੱਕਰ ਮਾਰ ਗਿਆ ਦੇ ਸਜਾਦ ਨੂੰ ਇਤਨਾ ਦੇ ਗੋ ਬਾਬੇ ਦੀ ਸਖਾਵਤ ਬੋਲਵਨ ਨਬੀਨੇ ਦੀ 4 ਸਾਲ ਅਧੀ ਆਈ ਹੱਥ ਪਕੜ ਕੇ ਉਹ ਕਹਿਣ ਲਈਏ ਜਿੱਥ ਰਾਤ ਰੋਣ ਵਾਲਾ ਖੜਾ ਆਦੇ ਮੈਂ ਮੰਗਣ ਵਾਲਾ ਮੈਂ ਕੋਈ ਖਾਲੀ ਨਾ ਬੁਲਾਵੇ
ਜਿਹੜਾ ਸਾਹਮਣੇ ਵਾਲਾ ਉੱਠ ਡਿੱਠੇ ਆ, ਇਹ ਜਦੋਂ ਉੱਠੀ ਵੇ ਜਿਤਨੀ ਦੌਲਤ ਜ਼ਰੂਰਤ ਉਹ ਵੀ ਜਾ ਖਿਲੇ ਆ। ਪਹਿਲੇ ਨਬੀ ਨੇ ਦੀ ਧੀ ਆਪਣੀ ਝੋਲੀ ਭਰੀਏ, ਵੱਲ ਬਾਬੇ ਦੀ ਝੋਲੀ ਭਰੀਏ। ਇਹਦਾ ਬਾਬਾ ਦੇਖ ਕੇ ਆਦਾ ਇਹਦਾ ਵੱਡਾ ਸਖੀ ਜਾਂ ਨਬੀ ਹੋ ਸਕਦਾ ਹੈ ਜਾਂ ਇਮਾਮ ਹੋ ਸਕਦਾ ਹੈ। ਮੇਰੀ ਧੀ ਦੱਸਾ ਬਾਜ਼ਾਰ 'ਚ ਖੜਾ ਹੈ ਜਾਂ ਟੁਰ ਗਿਆ ਹੈ। ਆਦਿਆ ਬਾਬਾ ਅਲਮਾਨ ਕਰ, ਤੇਰੀਆਂ ਅੱਖਾਂ ਕੋਈ ਨਹੀਂ ਉਹ ਬਾਜ਼ਾਰ 'ਚ ਰਾਤ ਵਧਾ ਰੋਂਦਾ ਹੈ। ਆਦੋ ਵਧਾ ਚਾਦਰ ਲਿਆ ਮੇਰੀ ਮਾਂ ਦਾ ਜਨ ਫਰਮਾਵੇ। ਅੱਲਾ ਹੁਸੈਨ ਦੇ ਗਮ ਦੇ ਸਿਵਾ ਦੁਨੀਆਂ ਦੇ ਕਹਿ ਗਮ ਮੇਰੇ ਤੋਂ ਹੈ ਨਾ ਕਰਾਵੇ। ਮਾਲਿਕ ਅਲੀ ਉਨ ਵਲੀ ਉੱਲਾ ਪੜਨ ਵਾਲਿਆਂ ਦੀ ਮੁਹਾਫਤ ਫਰਮਾਵੇ। ਅੱਲਾ ਇਸ ਦੇ ਨੇਮਲ ਬਦਲ ਬਾਣੀ ਆਉਣ ਦੀ ਤੋਫੀਕਾਤ ਇਜ਼ਾਫਾ ਫਰਮਾਵੇ। ਮਜਲਿਸ ਮੇਰੀ ਹੋ ਗਈ, ਸਿਰਫ ਬਾਣੀ ਆਉਣ ਦਾ ਹੁਕਮ ਹੈ, ਮੈਂ ਹੁਕਮ ਪੂਰਾ ਕਰਨ ਦੇ ਹੋਏ ਜਨਾਬ ਕੋ ਇੱਕ ਜਾਂ ਡੇਢ ਕਸੀਦਾ ਉਸਦੇ ਬਾਅਦ ਬਿਲਕੁਲ ਤਬਰੁਕ ਕਰਨਾ ਸੀ। ਅਗਰ ਤੁਹਾਡਾ ਦਿਲ ਹੋਵੇ ਤਾਂ ਕਸੀਦਾ ਪੜੂ ਚਾ ਨਹੀਂ ਯਾਰ ਉਹ ਇਕੱਲਾ ਆਪਣਾ ਦੇਖ ਮੈਂ ਨਾ ਕਸੀਦਾ ਬਾਣੀ ਬਿਸਮਿਲ ਸਲਵਾਦ ਪੜੋ ਵਾਲੇ ਮੁਹੰਮਦ ਖਾਨ ਚੁੱਲੂ ਮੇ ਲੀ ਦਰਿਆ ਕੀ ਆਸ ਖੜਾ ਹੈ, ਚੁੱਲੂ ਮੇ ਲੀ ਦਰਿਆ ਕੀ ਆਸ ਖੜਾ ਹੈ, ਸ਼ਬੀਰ ਕਾ ਮਨਜ਼ੂਰ ਨਜ਼ਰ ਖਾਸ ਖੜਾ ਹੈ। ਅਗਵਾ ਦਿਨ ਕਾਲੇ ਲਿਬਾਸ ਮੇ ਅਲਮ ਨਹੀਂ ਯੇ ਲੋਗੋ, ਮਹਦੀ ਕੇ ਇੰਤਜ਼ਾਰ ਮੇ ਅਬਾਸ ਖੜਾ ਹੈ। ਕਸੀਦਾ ਪੜੂ ਤਾਂ ਸੋਜੇ ਨਾਲ, ਲੇਕਿਨ ਮੈਂ ਆਪਣੀ ਪੂਰੀ ਮਿਹਨਤ ਨਾਲ ਡਿਊਟੀ ਪੇਸ਼ ਕਰਨਾ ਚਾਹੁੰਦਾ। ਕਸੀਦਾ ਮੈਂ ਇੱਕ ਇਕੱਲਾ ਪੜ੍ਹਦਾ, ਉਸਦੇ ਬਾਅਦ ਇੱਕ ਅੱਧ ਸੋਜਿਆਂ ਨਾਲ ਪੜ੍ਹਦਾ। ਇੱਕ ਸਲਵਾਦ ਪੜੋ ਵਾਲੇ ਮੁਹੰਮਦ ਦੀ ਜ਼ਾਤ ਬਾਬਾ ਜੀ। ਕਸੀਦਾ ਮੈਂ ਪੜ੍ਹਨਾ ਨਹੀਂ, ਮੈਂ ਕਸੀਦਾ ਤਿਲਾਵਤ ਕਰਨਾ ਹੈ। ਬੜਾ ਸੋਹਣਾ ਇਸਤਕਬਾਲ ਕੀਤੇ ਵੇ, ਔਰ ਅੱਛੇ ਮੇਜ਼ਬਾਨ ਦਾ ਕੰਮ ਹੀ ਇਵੇਂ ਹੁੰਦਾ ਜੋ ਮਹਿਮਾਨ ਦੀ ਹੌਸਲਾ ਅਫਜ਼ਾਈ ਕਰਨਾ। ਮੈਨਾ ਗਾਜ਼ੀ ਮੈਨਾ ਗਾਜ਼ੀ ਦਚਾਵਾਂਤੇ ਮੈਨਾ ਗਾਜ਼ੀ ਦਚਾਵਾਂਤੇ ਵਫਾ ਸਜਦੇ ਨਹੀਂ। ਮੈਂ ਬੋਝ ਬਣਨਾ ਹੀ ਨਹੀਂ ਚਾਹੁੰਦਾ। ਜਿਹੜੀ ਸ਼ਾਇਦ ਤੁਸੀਂ ਸੁਣ ਸੋ ਮੈਂ ਉਹ ਪੜ੍ਹ ਸਾਂ। ਇੱਕ ਸਲਵਾਦ ਪੜੋ ਵਾਲੇ ਮੁਹੰਮਦ ਜੀ ਅੱਲਾ ਵਾਲੇ ਸੁਣੋ ਅਲੀ ਵਾਲੇ ਸੁਣੋ ਅੱਲਾ ਵਾਲੇ ਸੁਣੋ ਅਲੀ ਵਾਲੇ ਸੁਣੋ ਅੱਲਾ ਵਾਲੇ ਸੁਣੋ ਅੱਲਾ ਵਾਲੇ ਗੱਲ ਸੁਣੋ। ਮੈਂ ਨਾ ਠੱਡਾ ਜ਼ਾਕਿਰਾ ਅਤੇ ਨਾ ਠੱਡਾ ਸੁਣਨ ਦਿੰਦਾ, ਮੇਰੇ ਨਾਲ ਸਫ਼ਰ ਕਰਾਏ। ਅਗਰ ਮੇਰਾ ਦਿਲ ਆਖੇ ਮਿਰਾਜ ਕਰਵੇ ਸਕੋ, ਤੁਸੀਂ ਮੇਰਾ ਸਾਥ ਦੇ ਸੋ। ਅੱਲਾ ਵਾਲੇ ਸੁਣੋ, ਦੁਆ ਕਰਨ ਦੇ ਬੈਠੋ ਸਰ। ਅਲੀ ਵਾਲੇ ਸੁਣੋ, ਮੈਂ ਤੁਹਾਡੇ ਨਾਲ ਹਾਂ। ਅੱਲਾ ਵਾਲੇ ਤੁਸਾਂ ਹੀ ਵੇ, ਅਲੀ ਵਾਲੇ ਤੁਸਾਂ ਵੇ। ਸਾਣੀ ਪੜੂ ਬਾਬਾ ਜੀ ਸੁਣਾਏ ਭਾਈ। ਅੱਲਾ ਵਾਲੇ ਹਾਂ ਸੁਣੋ, ਅੱਲਾ ਹਰ ਸ਼ੈ ਬੜਾਈ ਅਲੀ ਵਾਸੇ ਬਿਸਮਿਲਾ ਕਰਾਂ। ਜਿਹੜੇ ਨਹੀਂ ਰਲੇ ਉਹਨੇ ਗੁਰ ਲਾ ਕੇ ਅੱਲਾ ਵਾਲੇ ਸੁਣੋ ਅਲੀ ਵਾਲੇ ਸੁਣੋ ਸੁਣੇ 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 ਅੱਲਾ ਹਰ ਸ਼ੈ ਬੜਾਈ ਅਲੀ ਵਾਸ ਸੁਣੇ ਬੜਾਈ ਅਲੀ ਵਾਸ ਤੇ ਮੈਂ ਡਿਠਾਏ ਹਰ ਤਰਫ ਵਿੱਚ ਗਾਵਾ ਨਾ ਜਪ ਮੈਂ ਡਿਠਾਏ ਹਰ ਤਰ ਸੁਣੇ ਜਪ ਮੁਕੰਮਲ ਖੁਦਾਈ ਅਲੀ ਵਾਸੇ ਦੇ ਬਿਸਮਿਲਾ ਕਰਾਂ।
بابا جی میں ایک گل پورے ملک وچ کیتی ہے، میں تسا ماشاءاللہ بلوچ وی تے میں بلوچ ہاں، اج ٹکر بلوچ تے بلوچ نال قابو تھی کے باونا ہے، میں پورے ملک وچ آکھے بھائی علماء ہو رہے ملہ ہو رہے، بابا جی جیویں جڑا علماء ہے نا انہاں دے جتی جو دھوڑ نکلدی ہے نا وہ سارے اکھیں دا سرما ہے، تے جڑا ملہ ہے اولو دا پٹھا ہے، جڑا آدھائے علی میرے جھائے اگر چمپ نہ آوے میں تے تھا کیوں آیا، آدھائے علی میرے جھائے علی میرے جھائے علی میرے جھائے، او چبل جان دیا پہلے اللہ دے گھر وچ تو جم کے وک بل محمد دے بستر تے سم کے لکھ آکھو حیدر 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 علی لال کلندر، بسم اللہ کرا بسم اللہ کرا، پہلے اللہ دے گھر وچ نبی کیا نبی میری چار پائی علی واسطے، بسم اللہ کرا، جڑی جڑی شاہ اللہ بادشاہ نے خلق کیتی ہے اُدھے تے واجب ہے جو نبی دا احترام، نبی دا احترام۔ اچھا بابا جی دنیا دے کہیں ڈاکٹر کو بنجو نا اندھے کو پوچھو بھائی یہ سیر ہلاو وہ اکثر وڈی بیماری ہے، اللہ دی قسم ہے علماء دے درمان کھڑا اے جڑی زبان ہے صرف اس سے ذکر واسطے بنی ہے، جڑی جڑی شاہ اللہ بادشاہ نے خلق کیتی ہے اندھے ہوتے واجب ہے جو نبی دا احترام، اج میں گل بدھاون لگا اسے نبی تے واجب ہے جو اپنی دھی دا احترام، اپنی دھی دا احترام، اپنی دھی دا